अच्छा मैं बेनती करूँ साढ़े जो कोआर्डीनेटर रजिंदर बिट्टू जी आए आ जो अपनी हाई कमान बहुत ही मान ते सरकार दे योग साढ़े जिला कांग्रेस कमेटी पटियाला देहाती दे प्रधान बड़े वीर साहब महंत हरविंदर खनौड़ा जी बहुत ही सत्कारयोग साढ़े इस हल्के इंचार्ज सरदार दरबारा सिंह जी बहुत ही सत्कारयोग साढ़े इस ब्लॉक के प्रधान सर रणजीत सिंह जी मतौली सबका प्रधान साढ़े बजुर्ग आगू साहब बलदेव सिंह जी बोड़ीवाला साहब धर्मपाल बराज जी हुणे तुहाडे नाल अपने विचार सांझियां करके अपने करके गए ने सामने बैठे ये सारे ही वख वख पिंडां तों आए हुए साढ़े सत्कारयोग साथी साढ़े शहर निवासी पात्रा निवासी तो सारे ही अज भी असं इतने पहुँचे हुए सारे साढ़े कांग्रेस पार्टी वर्कर पहला फतेह की सांझ करिए वाहेगुरू जी का खालसा वाहेगुरू जी की फतेह। देखो तुहानू सारियां गल्लां जिहड़ियां मेन जिहड़े साडा एजेंडा सीगा उह दरबारा सिंह जी ने उहदे पूरा चानणा पाया खुल के ऐन सो मैं समझदा साढ़े लई कोई कहण की गल मेरे ख्याल नहीं बची लेकिन असी साडी जो ड्यूटी लगी है प्रदेश कांग्रेस वालों जो कि भारत जोड़ो यात्रा जिहड़ी साडी बहुत सफल रही पूरे हिंदुस्तान च तुसीं देखोगे कि 3500-3600 किलोमीटर की जिहड़ी पैदल यात्रा करके राहुल गांधी जी ने जिहड़ा देश नूं जोड़न की गल की आ जिहड़ा अज्ज इह फिरकू भाईचारा असीं देख रहे हैं पूरे हिंदुस्तान ये भी जी हाथ नाल हाथ जोड़ो की जी मुहिम साड़ी उस एक जी सा प्रक्रिया सी उहदा ही मैं समझदा हिस्सा क्योंकि अज मुल्क नूं जिथे साढ़े देश नूं देश की जनता नूं अवेयर करन दी लोड़ है उस दे नाल नाल जिहड़ा साडा पंजाब है जिहड़ा गुरुआं पीरां पैगंबरां की चरण छोह प्राप्त यह नगरी है ये अपने पंज दरियावां की धरती है बहुत एक सुनहरा जिहड़ा हैगा उह साढ़े अपने पंजाब का इतिहास रहा कि जदों भी भारत ते जदों भी साडे मुल्क ते कोई कठिनाई आई कोई डिक्का आया तो सब तो ज़्यादा जिहड़ा हैगा पंजाब वासियां ने अपना सहयोग दिता पंजाब वासियां ने अगे हो के लड़ाइया लड़िया ता जो कि साडे इस हिंदुस्तान दे विच जिहड़ा कि एक पूरे वर्ल्ड की वड्डी डेमोक्रेसी है वड्डा लोकतंत्र जिहनूं आपां कहा जांदा उहदी रक्षा कर अपने करी जा सके अज पंजाब दे जो हालात ने उहदे बारे भी चानणा पाया और जिहड़ा इह पैंफलेट तुहानूं असीं छपा के देण जा रहे हाँ क्योंकि कई होईयां गल्लां कई बार बंदे दे दिमाग चों निकल जांदियां ने अज इह बहुत एक जरूरी मैं समझदा इह मैसेज है जिहड़ा तुसीं पढ़ोगे अपने बच्चियां नाल अपने परिवार नाल भी शेयर करोगे और इह जिहड़ी साडी गल है इहदे विच जिथे साडी पार्टी दा एजेंडा है कांग्रेस पार्टी की गल की गई है साडी जनता की साडे आवाम की गल की गई है और जिहदे विच साडा मेन एजेंडा रखिया कि हथ नाल हथ जोड़ो उहदा मतलब यह है कि एक दूजे दे नाल जिथे भाईचारक सांझ वधे जिथे साडा प्यार जिस तरह कि असीं अज मुल्क देखदे हां कि अज भरा मारू जंग जिहड़ी मुल्क दे विचों करवाई जा रही है फिरके नाल दूजा फिरका लड़ाया जा रहा धर्म दे नाल दूजा धर्म लड़ाया जा रहा है सो ये जिहड़ी वंडी पावणे पैण की कोशिश की जा रही है पिछले 7-8-9 सालों तो खासकर 14 तो लैके उन्हों मैं समझना खत्म करने की लौड़ है इस लिए अज यह नाले साडा इहदे विच पैंफलेट जिहड़ा हथ नाल हथ जोड़ो जी तुहानूं उहदी गल कही गई है उस दे नाल नाल जिहड़ी चार्जशीट जी की गल की दरबारा सिंह जी ने भी जिहड़ी सेंटर सरकार है जिहड़ी कि जिन्हें महंगाई दे नाल लोकां दा लक तोड़िया जिन्हें बेरोजगारी दे नाल लक तोड़िया और अज भी तुसीं देखो सवेरे मैं पढ़ रहा 50 रुपए सिलेंडर अज फिर गैस दा वधाया गया तो किड्डी बड़ी गल है जिहड़ा रोज़ दी घरैणी आ साडियां साढ़े अपने परिवार जिहड़े कि रोज़ एक घरेलू चीज़ा खाण पीण दीआं वस्तां तुसीं तेल ला लो चे सरों दा जिहड़ी कि मैं समझदा कि 70-80 रुपए की एक लीटर सीगा 200 रुपए तो टप गया आम तुसीं देखो घरेलू सिलेंडर दी गल कर लैंदे आपां जिहड़ा कि 410-412 रुपए सिलेंडर सी कांग्रेस सरकार वेले 2014 च बई जी देखो 1947 च मुल्क आजाद होया ये 70 साल करी जांदे ने 70 सालों 400 रुपए रेट 70 सालों इन्होंने 8 सालों 900 रुपए रेट वधाता 8 सालों किड्डी महंगाई वधाई आ फिर कहिंदे ने आमदन वध गई कित्थों वध गई आमदन 1103 दा सिलेंडर हो गया तुसीं अज देखो हरेक बंदे नूं एक रिक्शे तो लैके चाहे कोई अमीर आदमी आ चाहे बहु जी बैठे ने इन्हां दे शैलर ने चाहे साडे कोई पंप ने जां साडे कोई कारखाने ने जिहड़ा बंदा जिस बंदे ने अपनी मेहनत मशक्कत करके कोई चीज़ अपनी बिजनेस या इंडस्ट्री खड़ी कीती आ अज उहनूं सरकार दीआं जिहड़ियां स्कीमां ने सरकार दीआं पॉलिसियां ने सेंटर सरकार दीआं खासकर उहनूं तबाह करन ते तुरी होई आ और नाले साडे पंजाब दे असीं देखिआ एक साल थोड़ी सरकार बनी जिहड़े कि बहुत सारे वादे करके आई आ देखो वादे ने ठीक आ पार्टियां करदियां ने कुछ निभाउंदियां ने कोई नहीं निभाउंदियां लेकिन सब तो भरावो जिहड़ा सब तो जिहड़ी अच्छी गल एक असीं समझदे कही जाण वाली मन्नी जाण वाली जिहड़ा साडी फिरकू सद्भावना नूं इकट्ठा करना भाईचारे नूं इकट्ठा करना इह नहीं है तुसीं देखो जनाले दी गल करके हटे ने इहो जिहा माहौल तां भरावो कितें ने असीं भी आपां भी सिख हाँ असीं भी गुरु ग्रंथ साहिब दे न्यायी हाँ
ਆਪਾਂ ਸਾਰੇ ਚਾਹੇ ਕੋਈ ਮੋਨਾ ਹੈ ਚਾਹੇ ਸਰਦਾਰ ਹੈ ਅਸੀਂ ਕਦੇ ਇਹ ਦੇਖਿਆ ਕਿ ਅਸੀਂ ਆਪਾਂ ਹਿੰਦੂ ਮੁਸਲਿਮ ਸਿੱਖ ਨੂੰ ਆਪਾਂ ਇੱਕ ਦੂਜੇ ਨਾਲ ਪੈਰ ਅਸੀਂ ਪਿੰਡਾਂ 'ਚ ਕਿਵੇਂ ਇਕੱਠੇ ਰਹਿੰਦੇ ਹਾਂ ਕਿਹੋ ਜਿਹਾ ਮਾਹੌਲ ਆਪਣੇ ਭਰਾਵੋ ਆਪਣੇ ਸਿਰਜਿਆ ਜਾ ਰਿਹਾ ਪੰਜਾਬ ਦੇ ਵਿੱਚ ਤੁਸੀਂ ਸੁਣਿਆ ਸੀ ਕਦੇ ਇਹਦੀ ਗੱਲ ਔਰ ਉਸ ਤੋਂ ਬਾਅਦ ਹੈ ਕਿ ਉਹਦੀ ਕੋਈ ਉਸ ਗੱਲ ਦੀ ਉੱਧਰ ਦੀ ਜਿਸ ਤਰ੍ਹਾਂ ਦੱਸਿਆ ਕਿ ਇੱਕ ਆਪਣੇ ਟਵੀਟ ਨਾਲ ਸਾਰਿਆ ਗਿਆ ਗੱਲਾਂ ਇਹ ਕਿੱਡੀ ਬੜੀ ਗੱਲ ਹੈ ਇਹ ਕਿਉਂਕਿ ਇਹੋ ਜਿਹੀਆਂ ਘਟਨਾ ਨੂੰ ਰੋਕਣ ਵਾਸਤੇ ਸਰਕਾਰਾਂ ਹਮੇਸ਼ਾ ਸਕਸ਼ਮ ਰਹੀਆਂ ਨੇ ਸਰਕਾਰਾਂ ਸਾਡੀ ਸਰਕਾਰ ਰਹੀ ਹੈ 5 ਸਾਲ ਚਾਹੇ ਠੀਕ ਆ ਕਮੀਆਂ ਸੀਗੀਆਂ ਜਿੱਥੇ ਅਸੀਂ ਇਸੇ ਕਰਕੇ ਅੱਜ ਅਸੀਂ ਉਰੇ ਬੈਠੇ ਹਾਂ ਉਹ ਸਾਡੀਆਂ ਆਪਣੀਆਂ ਕਮੀਆਂ ਸੀਗੀਆਂ ਸਰਕਾਰ ਨੇ ਸਾਡੀ ਕਾਂਗਰਸ ਸਰਕਾਰ ਨੇ ਡਿਵੈਲਪਮੈਂਟ ਦੀ ਕੋਈ ਘਾਟ ਨਹੀਂ ਛੱਡੀ ਪਿੰਡਾਂ 'ਚ ਨਾ ਸ਼ਹਿਰਾਂ ਤੁਸੀਂ ਦੇਖ ਸਕਦੇ ਹੋ ਤੁਸੀਂ ਦੇਖੋ ਅੱਗੇ ਆਪਣੇ 10 ਸਾਲ ਪਿੱਛੇ ਚਲੇ ਜਾਓ 5 ਸਾਲ ਪਿੱਛੇ ਚਲੇ ਜਾਓ ਕੋਈ ਕਮੀ ਨਹੀਂ ਰਹੀ ਲੇਕਿਨ ਸਾਡੀ ਆਪਣੀ ਲੋਕਾਂ ਦੀ ਜਿਹੜੀ ਸਾਡੀ ਆਪਣੀ ਅਸੀਂ ਸਮਝਦੇ ਹਾਂ ਕਿ ਚਾਰ ਚਾਰ ਸਾਡੇ ਉਹ ਬਣ ਗਏ ਪਲੇਟਫਾਰਮ ਕਿ ਮੈਂ ਸੀਐਮ ਬਣਨਾ ਮੈਂ ਪ੍ਰਧਾਨ ਬਣਨਾ ਉਸ ਗੱਲ ਨੂੰ ਅਸੀਂ ਖਰੌੜਾ ਸਾਹਿਬ ਵੀ ਹੁਣੇ ਉਸ ਗੱਲ ਦਾ ਜ਼ਿਕਰ ਕਰਦੇ ਸੀ ਆ ਰਹੇ ਪਟਿਆਲੇ ਤੋਂ ਕਿ 90 ਦੇ 33 ਸਾਲ ਹੋ ਗਏ ਲੱਗਿਆ ਪ੍ਰਧਾਨ ਜੀ ਵਰਗੇ ਦੇਖੋ ਇਹਨਾਂ ਤੋਂ ਉੱਪਰ ਇਹ ਕਿਤੇ ਐਮ ਐਲ ਏ ਨਹੀਂ ਬਣ ਸਕਦੇ ਸੀ ਕਿ ਐਮ ਪੀ ਨਹੀਂ ਬਣ ਸਕਦੇ ਇਹਨਾਂ 'ਚ ਕੀ ਸੀਗਾ ਔਰ ਉਹ ਜਿਹੇ ਸਮੇਂ ਰਹੇ ਨੇ ਜਦੋਂ ਅੱਤਵਾਦ ਦਾ ਪੂਰਾ ਪੰਜਾਬ ਦੇ ਵਿੱਚ ਬੋਲਬਾਲਾ ਸੀਗਾ ਜਦੋਂ ਕਿ ਬਾਹਰ ਕੋਈ ਨਿਕਲਦਾ ਨਹੀਂ ਸੀਗਾ ਆਹ ਧਰਮਪਾਲ ਜੀ ਹੁਣੇ ਦੱਸ ਰਹੇ ਸੀਗੇ ਕਿ ਸਰਦਾਰ ਬੇਅੰਤ ਸਿੰਘ ਜੀ ਇੱਥੇ ਆਏ ਤੁਹਾਡੇ ਜਦੋਂ ਕੋਈ ਇੱਥੇ ਆਪਣੇ ਆਪਣੇ ਹਿੰਦੂ ਭਰਾਵਾਂ ਦੇ 23-12 ਲੰਬੇ ਜਿਹੜੇ ਇੱਥੇ ਆਪਣੇ 23-12-90 ਦੀ ਗੱਲ ਆ ਜਦੋਂ ਬੇਅੰਤ ਸਿੰਘ ਜੀ ਪੰਜਾਬ ਦੇ ਪ੍ਰਧਾਨ ਸੀਗੇ ਸੋ ਦੇਖੋ ਪੰਜਾਬ ਦੇ ਵਿੱਚ ਜੇ ਅੱਜ ਆਪਣੇ ਸੱਭਿਆਚਾਰ ਆਇਆ ਸ਼ਾਂਤੀ ਆਈ ਸਰ ਬੇਅੰਤ ਸਿੰਘ ਦਾ ਬੜਾ ਉਹਦੇ ਵਿੱਚ ਯੋਗਦਾਨ ਰਿਹਾ ਗੋਲੀਆਂ ਨਾਲ ਹਟਾ ਦਿੱਤਾ ਗਿਆ ਕੋਈ ਕਾਰਨ ਬਣਿਆ ਲੇਕਿਨ ਅਸੀਂ ਸਮਝਦੇ ਹਾਂ ਕਿ ਅਜਿਹੇ ਲੀਡਰ ਜਿਹੜੇ ਨੇ ਇਹ ਕੀ ਨਹੀਂ ਕਰ ਸਕਦੇ ਜਿਹੜੇ ਲੋਕਾਂ ਨਾਲ ਜੁੜੇ ਹੋਏ ਨੇ ਜੀ ਉਹ ਇਕੱਲੇ ਇਕੱਲੇ ਦਾ ਨਾਂ ਪਤਾ ਇਕੱਲੇ ਇਕੱਲੇ ਦਾ ਅੱਜ ਵੀ ਲੋਕ ਯਾਦ ਕਰਦੇ ਨੇ ਸੋ ਇਹਨਾਂ ਚੀਜ਼ਾਂ ਨੂੰ ਲੈ ਕੇ ਸਾਡੀ ਪਾਰਟੀ ਨੇ ਵੀ ਬਹੁਤ ਸਾਰਾ ਉਹਦੇ ਵਿੱਚ ਜਿਹੜਾ ਹੈਗਾ ਚੇਂਜਿੰਗ ਆਈ ਚੇਂਜਿੰਗ ਤੋਂ ਬਾਅਦ ਜਿਹੜੇ ਲੋਕਲ ਅਸੀਂ ਗ੍ਰਾਸ ਰੂਟ ਦੇ ਬੰਦੇ ਜਿਹੜੇ ਵਰਕਰ ਬਣੇ ਆ ਅਸੀਂ ਵੀ ਭਰਾਵੋ ਛੋਟੀ ਛੋਟੀ ਥੱਲੇ ਥੱਲੇ ਹੌਲੀ ਆਪਣੇ ਉਹ ਜ਼ਿੰਮੇਵਾਰੀਆਂ ਲੈ ਕੇ ਉਹ ਤੱਕ ਪਹੁੰਚਿਆ ਮੈਂ ਦੱਸ ਦੀ ਆਪਣੀ ਮਤ ਨੂੰ ਪਹਿਲਾਂ ਵੀ ਤੁਹਾਡਾ ਸਾਂਝੀ ਕੀਤੀਆਂ ਸੋ ਅਸੀਂ ਸਮਝਦੇ ਹਾਂ ਇਹ ਚੀਜ਼ ਨੂੰ ਫਿਰ ਪੰਜਾਬ ਨੂੰ ਉਸੇ ਤਰ੍ਹਾਂ ਰੰਗ ਲਾ ਪੰਜਾਬ ਦੇ ਵਿੱਚ ਸੱਭਿਆਚਾਰ ਪੰਜਾਬ ਦੇ ਵਿੱਚ ਸ਼ਾਂਤੀ ਭਾਈਚਾਰਕ ਸਾਂਝ ਸਭ ਤੋਂ ਬੜੀ ਗੱਲ ਆ ਜੀ ਬੰਦੇ ਦੀ ਸਿਹਤ ਬੰਦਾ ਆਪਣੇ ਆਪ ਮਹਿਫੂਜ ਨਹੀਂ ਗਾ ਅਸੀਂ ਸੜਕਾਂ ਤੋਂ ਅਸੀਂ ਹਸਪਤਾਲਾਂ ਤੋਂ ਅਸੀਂ ਹੋਰ ਚੀਜ਼ਾਂ ਤੋਂ ਕੀ ਲੈਣਾ ਜੇ ਬੰਦਾ ਹੀ ਆਪਣਾ ਸੁਰੱਖਿਅਤ ਨਹੀਂ ਹੈਗਾ ਸੁਰੱਖਿਅਤ ਕਿਵੇਂ ਰਹਿ ਸਕਦਾ ਜੇ ਸਰਕਾਰਾਂ ਦੀਆਂ ਚੰਗੀਆਂ ਪੌਲ ਚੰਗੀਆਂ ਚੰਗੇ ਲੋਕ ਜਿਹੜੇ ਚੰਗੇ ਜਿਹੜੇ ਸਿੱਖੇ ਕਲੋ ਜਿਵੇਂ ਨੌ ਸਿੱਖੀਏ ਦੀ ਗੱਲ ਕਰੀ ਬੜੀ ਵਧੀਆ ਗੱਲ ਕੀਤੀ ਦਰਬਾਰ ਜੀ ਨੇ ਕਿ ਨੌ ਸਿੱਖੀਏ ਬੰਦੇ ਬਹਿ ਗਏ ਸੋ ਇਹ ਚੀਜ਼ਾਂ ਨੂੰ ਸਿੱਖਣ ਦੀ ਲੋੜ ਆ ਇਹਨਾਂ ਨੂੰ ਸਰਕਾਰਾਂ ਨੂੰ ਚਲਾਉਣ ਵਾਸਤੇ ਚੰਗੇ ਜਿਹੜੇ ਲੋਕ ਨੇ ਉਹ ਅੱਗੇ ਲੈ ਕੇ ਆਉਣੇ ਪੈਣੇ ਨੇ ਆਪਾਂ ਨੂੰ ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਸਮਾਂ ਪਹਿਲਾਂ ਹੀ ਕਾਫੀ ਹੋ ਚੁੱਕਿਆ ਅਸੀਂ ਤਾਂ ਤੁਹਾਡੇ ਕੋਲ 9:30 ਪਹੁੰਚ ਗਏ ਸੀਗੇ ਜਿਸ ਤਰ੍ਹਾਂ ਦਰਬਾਰਾ ਜੀ ਨੇ ਹੁਕਮ ਕੀਤਾ ਕੋਈ ਗੱਲ ਨਹੀਂ ਇਸ ਤੋਂ ਬਾਅਦ ਅਸੀਂ ਆਪਾਂ ਜਾਣਾ ਪ੍ਰਧਾਨ ਜੀ ਪਿੰਡੇਰਾਂ ਦੇ ਬਣਾ ਵਾਲੇ ਉੱਥੋਂ ਆਪਾਂ ਸ਼ੁਰੂ ਕਰਾ ਕੇ ਫਿਰ ਆਪਾਂ ਨੇ ਅੱਗੇ ਸਾਡੀ ਜਿਹੜੀ ਟੀਮ ਹੈ ਜੋ 31 ਮੈਂਬਰੀ ਤੁਹਾਡੀ ਟੀਮ ਬਣੀ ਆ ਉੱਥੋਂ ਕੋਈ ਚਾਹੇ ਬਲਾਕ ਦਾ ਅਹੁਦੇਦਾਰ ਆ ਚਾਹੇ ਕੋਈ ਜ਼ਿਲ੍ਹੇ ਦਾ ਅਹੁਦੇਦਾਰ ਆ ਚਾਹੇ ਪੰਜਾਬ ਦਾ ਅਹੁਦੇਦਾਰ ਆ ਜਿਹੜਾ ਬੰਦਾ ਮਿਹਨਤ ਕਰੂਗਾ ਮੁਸ਼ਕਤ ਕਰੂਗਾ ਉਹ ਆਟੋਮੈਟਿਕਲੀ ਮੂਹਰੇ ਆਉਣਾ ਹੀ ਆਉਣਾ ਉਹਨੇ ਚਾਹੇ ਤੁਸੀਂ ਅੱਜ ਬਲਾਕ ਦੇ ਮੀਤ ਪ੍ਰਧਾਨ ਬਣੇ ਹੋ ਚਾਹੇ ਕੋਈ ਜਨਰਲ ਸੈਕਟਰੀ ਬਣਿਆ ਤੁਹਾਨੂੰ ਸਾਰੇ ਹੱਥ ਬੰਨ ਕੇ ਬੇਨਤੀ ਆ ਕਿ ਆਪਾਂ ਬਹੁਤ ਵਧੀਆ ਮਾਹੌਲ ਹੈ ਪੂਰੇ ਹਿੰਦੁਸਤਾਨ 'ਚ ਕਾਂਗਰਸ ਪਾਰਟੀ ਪ੍ਰਤੀ ਭਾਰਤ ਜੋੜੋ ਯਾਤਰਾ ਆਪਣੇ ਰਾਹੁਲ ਗਾਂਧੀ ਜੀ ਕਰਕੇ ਗਏ ਤੁਸੀਂ ਦੇਖਿਆ ਮਾਹੌਲ ਦੇ ਵਿੱਚ ਪੂਰੇ ਆਪਣੇ ਹਿੰਦੁਸਤਾਨ ਵਿਕਾਸ ਕਰ ਪੰਜਾਬ ਦੇ ਵਿੱਚ ਜੇ ਐਂਡ ਕੇ ਦੇ ਵਿੱਚ ਤੁਸੀਂ ਦੇਖੋ ਉੱਥੇ ਲੱਖਾਂ ਬੰਦਾ ਇਕੱਠਾ ਹੋਇਆ ਕਿਉਂਕਿ ਉਹ ਵੀ ਲੋਕ 4-5 ਸਾਲ ਤੋਂ ਸਤਾਏ ਹੋਏ ਨੇ 370 ਹਟਾਈ ਹੈ ਹਾਲਾਂਕਿ ਚਾਹੇ ਕੋਈ ਕਾਰਨ ਰਿਹਾ ਅਸੀਂ ਉਸ ਗੱਲ ਦੀ ਸਮਰਥਨ ਹੀ ਕਰਦਾ ਮੈਂ ਨਾ ਉਹਦੇ ਹੱਕ 'ਚ ਆ ਲੇਕਿਨ ਉੱਥੇ ਜਿਹੜੇ ਲੋਕ ਨੇ ਉਹ ਘਰਾਂ ਦੇ ਵਿੱਚ ਨਜ਼ਰਬੰਦ ਕਰਤੇ ਜੰਮੂ ਦੇ ਵਿੱਚ ਤੁਸੀਂ ਬਹੁਤ ਗਰੀਬੀ ਬਹੁਤ ਬਹੁਤ ਲੋਕਾਂ ਦਾ ਇੰਟਰਨੈਟ ਬੰਦ ਕਰਤਾ ਟੀਵੀ ਬੰਦ ਕਰਤਾ ਫੋਨ ਬੰਦ ਕਰਤੇ ਸੋ ਬੜੇ ਲੋਕ ਤਾਂ ਹੀ ਦੁਖੀ ਹੋ ਗਏ ਉਹ ਰਾਹੁਲ ਗਾਂਧੀ ਯਾਤਰਾ 'ਚ ਉੱਥੇ ਸ਼ਾਮਲ ਹੋਏ ਕਸ਼ਮੀਰ 'ਚ ਇੰਨੀ ਬਰਫ਼ ਪੈ ਰਹੀ ਸੀਗੀ ਸੋ ਲੋਕ ਦੁਖੀ ਨੇ ਆਵਾਮ ਜਨਤਾ ਬਹੁਤ ਦੁਖੀ ਆ ਇਹਨੂੰ ਆਪਾਂ ਨੂੰ ਲੋਕਾਂ ਦੇ ਵਿੱਚ ਜਾਈਏ ਤੁਸੀਂ ਜਿਹੜੇ ਅਹੁਦੇਦਾਰ ਬਣੇ ਹੋ 31 ਮੈਂਬਰੀ ਜਿਹੜੀ ਸਾਡੀ ਟੀਮ ਬਣੀ ਆ ਤੁਸੀਂ ਅੱਜ ਉਹ ਬਹੁਤ ਵੱਡੀ ਗੱਲ ਹੈ ਬਲਾਕ ਕਾਂਗਰਸ ਦਾ ਅਹੁਦੇਦਾਰ ਬਣਨਾ ਭਰਾਵੋ ਕਈ ਕਈ ਸਾਲ ਲੱਗ ਜਾਂਦੇ ਨੇ ਤੁਹਾਡੀ ਪਹਿਚਾਣ ਬਣੀ ਆ ਪਾਰਟੀ ਤੁਹਾਡਾ ਨਾਂ ਚੜ੍ਹਿਆ ਸਾਡੇ ਪੀਸੀਸ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਬੈਠੇ ਨੇ ਤੁਹਾਡੀ ਜਿਹੜੀ ਹੈਗੀ ਆ ਉਹ ਲਿਸਟ ਮਨਜ਼ੂਰ ਹੋਈ ਆ ਤੁਹਾਨੂੰ ਜਿੱਥੇ ਸਾਰਿਆਂ ਨੂੰ ਇਸ ਗੱਲ ਦੀ ਆਪਣੇ ਮੁਬਾਰਕਬਾਦ ਹੈ ਦਰਬਾਰਾ ਜੀ ਦੀ ਟੀਮ ਤੁਸੀਂ ਆਪਣੇ ਦਰਬਾਰਾ ਹੀ ਬਣਾਈ ਆ ਰਣਜੀਤ ਸਿੰਘ ਸਾਡੇ ਪ੍ਰਧਾਨ ਜੀ ਬੈਠੇ ਨੇ ਜ਼ਿਲ੍ਹਾ ਪ੍ਰਧਾਨ ਸਾਹਿਬ ਸਾਡੇ ਬੈਠੇ ਨੇ ਇਸ ਤੋਂ ਬਾਅਦ ਜਿਹੜੀ ਚੰਗੇ ਕਾਰਗੁਜ਼ਾਰੀ ਹੋਊਗੀ ਹੋਰ ਬੰਦੇ ਸਾਡੇ ਰਹਿ ਗਏ ਉਹ ਸਾਡੇ ਜ਼ਿਲ੍ਹੇ 'ਚ ਅਡਜਸਟ ਹੋ ਜਾਣਗੇ ਕੁਝ PPCC ਵੀ ਜਾ ਸਕਦੇ ਨੇ ਪੰਜਾਬ 'ਚ ਵੀ ਜਾ ਸਕਦੇ ਨੇ ਸੋ ਬੇਨਤੀ ਆ ਤੁਹਾਨੂੰ ਹੱਥ ਨਾਲ ਹੱਥ ਜੋੜੋ ਯਾਤਰਾ ਨੂੰ ਚੰਗੀ ਤਰ੍ਹਾਂ ਕਾਮਯਾਬ ਕਰਕੇ ਘਰ ਘਰ ਇਹ ਜਿਹੜਾ ਪੈਮਲੇਟ ਪਹੁੰਚਾ ਕੇ ਇਹਦੇ ਵਿੱਚ ਸਾਰਾ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਸੈਂਟਰ ਸਰਕਾਰ ਦੀ ਕਾਰਗੁਜ਼ਾਰੀ ਅਤੇ ਕਾਂਗਰਸ ਪਾਰਟੀ ਦਾ ਜੋ ਸੰਦੇਸ਼ ਆ ਰਾਹੁਲ ਗਾਂਧੀ ਜੀ ਦਾ ਜੋ ਸਾਡੇ ਆਲ ਇੰਡੀਆ ਦੇ ਪ੍ਰਧਾਨ ਖੜਗੇ ਜੀ ਦਾ ਸੰਦੇਸ਼ ਆ ਉਹ ਅਸੀਂ ਲੋਕਾਂ ਤੱਕ ਲੈ ਕੇ ਜਾਣਾ ਤਾਂ ਜੋ ਕਿ ਜਿਹੜਾ ਸਾਡਾ ਫੇਰ ਇਹ ਅੱਛਾ ਇੱਕ ਸਾਡਾ ਪੰਜਾਬ ਦੇ ਵਿੱਚ ਮਾਹੌਲ ਸਿਰ ਸਕੀਏ ਹਿੰਦੁਸਤਾਨ ਦੇ ਵਿੱਚ ਇੱਕ ਤਖ਼ਤ 'ਤੇ ਚੰਗੀ ਸਰਕਾਰ ਆ ਸਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ